चले हैं जी स्वाइन रीच। ओके सनशाइन वेदर दा नजारा लैण करन, अजे गर्मी शुरू हुई है आस्ट्रेलिया च ते बंदियां ने कर ले अपने व्हीकल रेडी, पूरे व्हीकल रेडी कर ले, गड्डियां बिल्कुल तैयार है, साफ कीतियां, सेंटर च करो ते चले आ बस बंदे सेंटर की है फड़ो ओ स्टैंड तो लाओ कैलिब्रेशन करनी पड़ती है भाई, कैलिब्रेशन कर ले दूजा लेके आने कैंपिंग करने हैं तो समान इधर वेखो कितना ले लिया वा, यार भी एक गड्डी अगे ऑस्ट्रेलिया दे विच ਲੋ ਜੀ ਕੰਟਰੀ ਸਾਈਡ ਅਸੀਂ ਪਹੁੰਚ ਚੁੱਕੇ ਹਾਂ ਇਹਦੇ ਆ ਸਾਈਡਾਂ ਤੇ ਤੇ ਸ਼ਹਿਰ ਤੋਂ ਸਿਰਫ 2 ਮਿੰਟ ਦੂਰ ਤੱਕ ਦਿਖ ਰਿਹਾ ਹਾਂ ਕੋਈ ਗੱਲਬਾਤ ਨਹੀਂ ਆ ਬਸ ਆ ਸੜਕ ਆ ਇਹ ਬਸ ਇਹ ਬੰਦ ਕਰਨ ਲੱਗੇ ਏਰੀਆ ਸਾਰਾ 27 ਤਰੀਕ ਦੈਟਸ ਆਲ ਆਮ ਆਸਕਿੰਗ ਲੋ ਜੀ ਇਹ ਕੰਟਰੀ ਸਾਈਡ ਹੈ ਆਸਟ੍ਰੇਲੀਆ ਦੀ ਤੇ ਇਹ ਸਟੇਟ ਦੇ ਵਿੱਚ ਜਾ ਵੈਜੀਟੇਬਲਸ ਜੇ ਤੁਸੀਂ ਅੰਦਰ ਖੜਨੀਆਂ ਤੇ ਜੇ ਤੁਸੀਂ ਲੈ ਕੇ ਤੇ ਫਟ ਲਓ ਜੀ ਅਸੀਂ ਪਹੁੰਚ ਗਏ ਆਹੀਂ ਜਿਹੜੇ ਕੰਟਰੀ ਟਾਊਨ ਚ ਅਸੀਂ ਪਹੁੰਚੇ ਹਾਂ ਸਾਨੂੰ ਚਾਹੀਦਾ ਵਾ ਚਿਕਨ ਤੇ ਆ ਇੱਕ ਦੁਕਾਨ ਜੀ ਬਸ ਸਾਨੂੰ ਮਿਲੀ ਅਜੇ ਸਾਨੂੰ ਇੱਥੋਂ ਮਿਲ ਗਿਆ ਚਿਕਨ ਤਾਂ ਪਰ ਮੈਨੂੰ ਲੱਗਦਾ ਨਹੀਂ ਕਿ ਮਿਲੂਗਾ ਹੈਗਾ ਚਿਕਨ ਹੈ ਨਹੀਂ ਨਾ ਹਾਏ ਡੂ ਯੂ ਹੈਵ ਅ ਚਿਕਨ ਦੇ ਸੈਲ ਰੋ ਚਿਕਨ ਹੈ So is there a Woolworths or Coles or anything? Not here, no. The closest Woolworths is in Wakery, which is about 40k's that way. What about the Swan Reach? Do they have it? Swan Reach have a general store as well. They might have a bit more of a meat selection. I don't know if they'll sell whole chickens, but you might be able to get chicken breast or something like that. I'm not sure. But yeah, their general store is a lot bigger than ours, so yeah. Oh. Yeah. Oh, so probably we go to like Swan Reach. That's Swan Reach, yeah. Thank you so much. सर्विस स्टेशन बनाया उधर जो उन्होंने तो उत्थे करो बाथरूम ਜਿੱਥੇ ਕੈਂਪਿੰਗ ਕਰਨ ਚੱਲੇ ਨਾ ਅਸੀਂ ਥੋੜ੍ਹਾ ਜਿਹਾ ਸਮਾਨ ਭੁੱਲ ਗਏ ਹਾਂ ਅਤੇ ਉਹ ਸਮਾਨ ਜਿਹੜਾ ਤੁਸੀਂ ਅਤੇ ਉਹ ਸਮਾਨ ਸਾਨੂੰ ਲੈਣ ਲਈ ਹੁਣ 45 ਕਿਲੋਮੀਟਰ ਦੂਰ ਜਾਣਾ ਪੈ ਗਿਆ ਅਤੇ ਜਿਹੜੇ ਲੋਕ ਇੱਥੇ ਰਹਿੰਦੇ ਹੋਣਗੇ ਉਹਨਾਂ ਨੇ ਜੇ ਦੁੱਧ ਵੀ ਲੈਣਾ ਜਾਂ ਬ੍ਰੈਡ ਲੈਣਾ ਜਾਂ ਅੰਡੇ ਖਤਮ ਹੋ ਗਏ ਜਾਂ ਕੋਈ ਵੀ ਚੀਜ਼ ਆ ਅਤੇ ਉਹ ਲੈਣ ਜਾਣ ਵਾਸਤੇ ਇਹਨਾਂ ਨੂੰ 40-50 ਕਿਲੋਮੀਟਰ ਦੂਰ ਜਾਣਾ ਪੈਂਦਾ ਇਹ ਕਰਕੇ ਇੱਥੋਂ ਜਿਹੜੇ ਲੋਕ ਕੰਟਰੀ ਸਾਈਡ ਰਹਿੰਦੇ ਉਹ ਬੜੇ ਬੜੇ ਤਗੜੇ ਫਰੀਜ਼ਰ ਰੱਖਦੇ ਆ ਜਿਹਦੇ 'ਚ ਮਹੀਨੇ ਦੋ ਮਹੀਨੇ ਦਾ ਰਾਸ਼ਨ ਇਕੱਠਾ ਕਰ ਲੈਂਦੇ ਆ ਪਿਆ ਆਹ ਸਾਰਾ ਟਾਊਨ ਆ ਵੇਕਰੀ ਜਿੱਥੇ ਅਸੀਂ ਸਮਾਨ ਇਹੋ ਨੀਅਰੈਸਟ ਬਿਗੈਸਟ ਟਾਊਨ ਆ ਆਹ ਏਰੀਏ ਦੇ ਵਿੱਚ 150 ਕਿਲੋਮੀਟਰ ਦੇ ਵਿੱਚ ਜਿੱਥੋਂ ਤੁਸੀਂ ਸਾਰਾ ਸਮਾਨ ਲੈ ਸਕਦੇ ਜੀ ਇਹ ਜ਼ਿਆਦਾਤਰ ਰੀਜ਼ਨ ਜਿਹੜਾ ਉਹ ਵਾਈਨਰੀ ਜ਼ਿਆਦਾ ਇੱਥੇ ਲੋਕ ਅੰਗੂਰਾਂ ਦੀ ਖੇਤੀ ਕਰਦੇ ਆ ਅਤੇ ਵਾਈਨ ਬਣਾਉਂਦੇ ਆ ਉਹਦੀ ਜਿੱਦਾਂ ਆਪਣੇ ਇੰਡੀਆ ਦੇ ਵਿੱਚ ਵੱਖਰੇ ਵੱਖਰੇ ਥਾਂ 'ਤੇ ਕੋਈ ਗੰਨੇ ਦੀ ਕਰਦਾ ਕੋਈ ਅਮਰੂਦਾਂ ਦੀ ਕਰਦਾ ਕੋਈ ਸੰਤਰਿਆਂ ਦੀ ਕਰਦਾ ਕਣਕ ਝੋਨਾ
ਲਾਉਂਦੇ ਆ ਇੱਥੇ ਜ਼ਿਆਦਾ ਸੰਤਰੇ ਆ ਵੇਖੋ ਕਿੰਨੇ ਸੰਤਰੇ ਆ ਫਿਰ ਲੱਗੇ ਹੋਏ ਆ ਆਹ ਖਾਇਓ ਮਾੜਾ ਉੱਧਰ ਅਤੇ ਆਹ ਜਿਹੜੇ ਇੱਧਰ ਆਏ ਅੰਗੂਰ ਆ ਆਹ ਅੰਗੂਰਾਂ ਦੇ ਖੇਤ ਆ ਅਤੇ ਉਹ ਸੰਤਰਿਆਂ ਦੇ ਆ ਉੱਧਰ ਅਸੀਂ ਪਹੁੰਚ ਚੁੱਕੇ ਹਾਂ ਇੱਥੇ ਬੜਾ ਸੋਹਣਾ ਏਰੀਆ ਵਾ ਇਹੋ ਹੀ ਟਾਊਨ ਆ ਜਿੱਥੇ ਅਸੀਂ ਪਹੁੰਚ ਗਏ ਹਾਂ ਇਹਦਾ ਨਾਮ ਆ ਵੇਕਰੀ ਅਤੇ ਇੱਥੇ ਖਾਣ ਪੀਣ ਲਈ ਸਾਰਾ ਕੁਝ ਹੈਗਾ ਵੇ ਇੱਥੇ ਐਡੀ ਦੂਰ ਆ ਗਏ ਹਾਂ ਅਤੇ ਇੱਥੇ ਠੇਕਾ ਠੂਕਾ ਸਾਰਾ ਕੁਝ ਹੈਗਾ ਵੇਖੋ ਲਓ ਜੀ ਕੰਟਰੀ ਸਾਈਡ ਆ ਦੀਦੀ ਨੂੰ ਦੱਸੋ ਤੁਸੀਂ ਇਕੱਲੇ ਬਣਾ ਇਹ ਆ ਆਸਟ੍ਰੇਲੀਆ ਦਾ ਠੇਕਾ ਇਹ ਕੰਟਰੀ ਸਾਈਡ ਜਾਂ ਤਾਂ ਵੇਖੋ ਕਿੱਦਾਂ ਭਰਿਆ ਪਿਆ ਸ਼ਰਾਬ ਨਾਲ ਆਹ ਇਹਦਾ ਕੋਲਡ ਰੂਮ ਆ ਜਿੱਥੇ ਸਿਰਫ ਬੀਰਾਂ ਹੀ ਭਰੀਆਂ ਦਗਾ ਮੈਂ ਕਮਾਂ ਸੁਣ ਕਰੇ ਮੈਂ ਮਰ ਜਾਂ ਹੋ ਨੀ ਅੱਲਾ ਕਰੇ ਮੈਂ ਮਰ ਜਾਂ ਗੱਡੀ ਦੇ ਨਾਲ ਹੀ ਲੱਗਣਾ ਲੈ ਵੀ ਟੈਂਟ ਦੀ ਸਾਨੂੰ ਜਗ੍ਹਾ ਲੱਭ ਗਈ ਆ ਦਰਿਆ ਦੇ ਬਿਲਕੁਲ ਕੰਢੇ ਦੇ ਯਾਰ ਪਰ ਟੋਇਲਟ ਟੂਲਟ ਨਹੀਂ ਹੈਗੀ ਇੱਥੇ
कुर्सी हैगी एक और अमू तू फायर तो थोड़ी जी साइड ते हो जा यार ए दूजे बने दूजे बने नु आओ उधर बैठ आओ तू बस ऐसे ठीक है ना नहीं लाती मैं थोड़ी जी हम शॉर्ट्स ले लिए ना लो जी अपने बंदे कैंपिंग करन दे आ हैप्पी बर्थडे आ गया कोई नहीं सुके आ वेगी आ अरे आ टेंट लगा आ वेखो अजे भी लगा टेंट चाचू का प्रोग्राम है कोई अज सारा सेटअप चाचू का की प्रोग्राम है ओ हिल दे टॉप से जाना इधरों थल्ले मिडल चो मिडल चो मिडल चो वेखो पानी कि कट्ठे कर रहे लोग
ਲਓ ਜੀ ਇਹਨੂੰ ਕਹਿੰਦੇ ਆ ਮਰੀ ਰਿਵਰ ਆਸਟ੍ਰੇਲੀਆ ਦਾ ਇੱਕੋ ਹੀ ਰਿਵਰ ਹੈ ਇਹਦਾ ਮਰੀ ਰਿਵਰ ਨਾਮ ਫੈਰੀ ਫ੍ਰੀ ਆ ਮੂੰ ਆਹੋ ਉਹ ਗੱਡੀਆਂ ਲਈ ਫ੍ਰੀ ਆ ਉਹ ਉੱਥੇ ਗੱਡੀਆਂ ਲੱਦ ਕੇ ਖੜਦੇ ਉੱਧਰ ਨੂੰ ਦੂਜੇ ਬੰਨੇ ਇੱਕ ਹੋਣੀ ਇੱਕ ਗੱਡੀ ਆਹ ਵੇਖੋ ਜੀ ਰਿਵਰ 'ਚ ਫਲੱਡ ਆ ਗਿਆ ਵਾ ਇਹਦੇ ਵਿੱਚ ਬਸ ਅਤੇ ਬੰਦ ਕਰਨ ਲੱਗੇ ਏਰੀਆ ਸਾਰਾ 27 ਤਰੀਕ ਤੋਂ ਬਣ ਗਿਆ ਜੀ ਬਾਰਬੀਕਿਊ ਕਬਾਬ ਤੇ ਨਾਲ ਪੈਣ ਡਿਆ ਮੀਂਹ ਤੇ ਲੁੱਟੋ ਨਜ਼ਾਰੇ ਤੇ ਆਹ ਬੰਦੇ ਕੀ ਕਰਨ ਡੇ ਆ ਕੰਬਲ ਲੈ ਕੇ ਇੱਥੇ ਬੈਠੇ ਆ ਠੰਡ ਬਹੁਤ ਆ ਕੈਂਪਿੰਗ ਤੋਂ ਵਾਪਸ ਆ ਕੇ ਤੇ ਹੁਣ ਖਾਵਾਂਗੇ ਕੁਲਚੇ ਹੁਣ ਖਾਵਾਂਗੇ ਅਸੀਂ ਕੁਲਚੇ ਰੈਸਟੋਰੈਂਟ ਦਾ ਪਰ ਨਾਂ ਨਹੀਂ ਦੱਸਣਾ ਤੁਹਾਨੂੰ ਕਿਉਂਕਿ ਉਹਨਾਂ ਨੇ ਸਾਨੂੰ ਪੈਸੇ ਨਹੀਂ ਦਿੱਤੇ ਉਹਨਾਂ ਨੂੰ ਪ੍ਰਮੋਟ ਕਰਨ ਲਈ ਜੇ ਤਾਂ ਕੁਲਚੇ ਫ੍ਰੀ ਖਵਾਉਂਦੇ ਫਿਰ ਦੱਸਾਂਗੇ ਨਹੀਂ ਤਾਂ ਨਹੀਂ ਦੱਸਦੇ ਪਿੱਛੇ ਕਰ ਦਿਓ ਗੱਡੀ ਉਹ ਪਿੱਛੇ ਕਰ ਦਿਓ ਗੱਡੀ ਆ ਜਾਓ ਖਾਈਏ ਕੁਲਚੇ ਨਾਲ ਪੀਏ ਲੱਸੀ ਲਿਆ ਦੀਏ ਹਨੇਰੀਆਂ ਹਾਂ ਤੇ ਬੰਦੇ ਤੇ ਸੁੱਤੇ ਹੀ ਆਏ ਆ ਆ ਜੀ ਫੋਟੋਆਂ ਵੇਖੀ ਜਾਂਦਾ ਓਏ ਕੈਂਪਿੰਗ ਕੀਤੀ ਕਿੰਨਾ ਤੱਕ ਲੱਗਾ ਤੈਨੂੰ ਵੈਰੀ ਗੁੱਡ ਬਹੁਤ ਸੋਹਣਾ ਬਹੁਤ ਸੋਹਣਾ ਚਲੋ ਭਾਜੀ ਆ ਜਾਓ ਕੁਲਚੇ ਖਾਈਏ ਹੈ ਚਲੋ ਚਲੋ